खालसा, वाहिगुरु जी का खालसा, वाहिगुरु जी की फतेह। अज की गुरमत क्लास में हाजिरी भरन वाले वीर भैनों जी आया आखते हैं। हर सोमवार की तरह वीर हरजीत सिंह जी गुरमत फिलासफी के किसी विषय के बारे साढ़े नाल विचार सांझे करते हैं। अज का विषय जो आप जी ने चुनिया है वह है अरदास। तो अरदास के बहुपक्षी विचार वीर जी आरंभ करेंगे, जो कि हो सकता है एक तो वध पाठ के संपूर्ण होएगी। तो आज उस विषय की आरंभता करते हैं। उन्होंने बेनती है कि आज की विचार आरंभ हो जी। वाहिगुरु जी का खालसा, वाहिगुरु जी की फतेह। वाहिगुरु साहब जीओ। एक ओंकार सतनाम करता पुरख निरभउ निर्वैर अकाल मूरत अजूनी सैवं गुरप्रसाद। वाहगुरु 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 वाहगुरु। वाहगुरु जी का खालसा, वाहगुरु जी की फतेह। परम सम्मान जो गुरु प्यारे गुरु सवारे अज की गुरमत क्लास में हाजरी भर रहे गुरु प्यारियो, असी अहम विशा जो सिखी का सिख धर्म में जिसनों बहुत ही महानता दी गई है वह है अरदास। उसकी विचार आप जी सांझी करने यत्न करांगा। अरदास की है, किवें होनी चाहिए है, अरदास किस अगे करनी चाहिए है, साड़ियां लोड़ां की हन, अरदास करन दा ढंग की है, साड़े मौजूदा अरदास का स्वरूप की है, अरदास विच किहड़ियां किहड़ियां चीज़ां नूं किहड़े इतिहास नूं बयान किया गया है, कुछ ये विषय हैं जिहड़े अरदास दे विच असीं कोशिश करांगे आप जी दे नाल सांझे करिए। अरदास की है दी गल शुरू करन तों पहलां मैं एक कहानी छोटी जी जो डॉक्टर जसवंत सिंह जी नेकी ने लिखी वो आप जी का जिक्र करनी चाहवांगा। कहिंदे ने एक बार एक चरवाहा जंगल दे विच भेड़ां बकरियां चार रहा सी। इजड़ नूं घा ते चरदिआं छड्ड के एक पासे दरख्त की छां दे थले बह गया। बड़ियां डूंघियां सोचां विच अपने आप नूं पा के कह लिए सोचां च गुणंद हो गया। सोचां विच डुब्बे हुए दे चेहरे ते एकदम एक आस दी किरण जी जागी, तां इह कह लिए एक भाल चमकण लग पई। उसदे बुल फरके ते उह कहण लगा, रब्बा जेकर तू मैनू मिल पवे तां मैं तैनू अपनियां बकरियां दा ताजा दुध पियावां, तेरे कपड़े धो दिआं, दही मल के तेनों इशनान करा दिया, तेनों नुहा दिया, तेरी सहरी सारी मैल ला दिया। देखो किन्या उहदे बोल किहड़े हन, रब्बा जेकर तू मैनू मिल पवे तो तेनों मैं अपनियां बकरियां दा ताजा दुध पियावां, तेरे कपड़े भी धो दिया, दही मल के तेनों इशनान करा दिया, नुहा दिया, तेरी सारी मैल ला दिया। इतफाक नाल हजरत मूसा उधर दी लंघ रहे सन, चरवाहे दे बोल उन्हां दे कन्नां च पए। रब दा अजिहा एक छोटा जिहा चित्र जां हासो ही ना कह लवां, उह सुण के गुस्से च आ गए, क्रोध च आ गए।
ਉਹ ਅੱਖਾਂ ਮੀਟ ਕੇ ਬੈਠੇ ਹੋਏ ਚਰਵਾਹੇ ਨੂੰ ਜਾ ਕੇ ਪਿੱਛੋਂ ਮੋਢਿਆਂ ਤੋਂ ਹਿਲਾਇਆ ਝੰਜੋੜਿਆ ਤੇ ਕਹਿਣ ਲੱਗੇ ਮੂਰਖਾ ਤੂੰ ਰੱਬ ਨੂੰ ਕੀ ਜਾਪਦਾ ਹੈ ਕਿ ਰੱਬ ਇੰਨਾ ਕੁ ਹੀ ਹੈ ਤੂੰ ਤਾਂ ਕੁੱਲ ਜਹਾਨਾਂ ਦਾ ਮਾਲਕ ਹੈ ਤੇਰੇ ਬੱਕਰੇ ਦੀ ਦੁੱਧ ਦੀ ਉਹਨੂੰ ਕੀ ਪਰਵਾਹ ਹੈ ਉਹ ਸਾਰੀ ਦੁਨੀਆਂ ਦੀ ਮੈਲ ਕੱਟਣ ਵਾਲਾ ਹੈ ਤੇ ਤੂੰ ਉਸਦੀ ਮੈਲ ਕੱਟਣ ਨੂੰ ਫਿਰਦਾ ਹੈ ਤੂੰ ਰੱਬ ਦੇ ਹਜ਼ੂਰ ਚ ਗੁਸਤਾਖੀ ਦੇ ਬੋਲ ਕਿਵੇਂ ਬੋਲੇ ਹਾਂ ਗੁੱਸੇ ਚ ਆ ਕੇ ਗੱਲ ਕਹੀ ਕਹਿੰਦੇ ਹਨ ਕਿ ਉਸ ਵੇਲੇ ਇੱਕ ਆਕਾਸ਼ਬਾਣੀ ਹੋਈ ਮੂਸਾ ਨੂੰ ਮੂਸਾ ਤੂੰ ਸੰਸਾਰ ਵਿੱਚ ਮਿਲਾਪ ਕਰਾਉਣ ਲਈ ਆਇਆ ਹੈ ਵਿਛੋੜੇ ਪਾਉਣ ਲਈ ਨਹੀਂ ਸੰਸਾਰ ਵਿੱਚ ਤੂੰ ਲੋਕਾਂ ਦੇ ਦਿਲ ਦਿਖਾਉਣ ਲਈ ਨਹੀਂ ਆਇਆ ਸੰਸਾਰ ਵਿੱਚ ਲੋਕਾਂ ਨੂੰ ਸੁੱਖ ਦੇਣ ਲਈ ਆਇਆ ਹੈ ਨਾ ਕਿ ਜੁੜੇ ਹੋਇਆਂ ਨੂੰ ਤੋੜਨ ਲਈ ਆਇਆ ਤੇਰਾ ਕੰਮ ਟੁੱਟੇ ਹੋਏ ਨੂੰ ਜੋੜਨਾ ਸੀ ਪਰ ਤੂੰ ਜੁੜੇ ਹੋਏ ਨੂੰ ਤੋੜਿਆ ਹੈ ਤੂੰ ਮੇਰੇ ਭਗਤ ਨੂੰ ਮੇਥੋਂ ਵਿਛੋੜ ਦਿੱਤਾ ਹੈ ਤੂੰ ਉਸਦੇ ਬੋਲਾਂ ਵਿੱਚ ਉਲਝ ਕੇ ਰਹਿ ਗਿਆ ਉਹਦੇ ਬੋਲ ਕੁਛ ਵੀ ਹੋ ਸਕਦਾ ਉਹਦੀ ਭਾਵਨਾ ਨੂੰ ਨਹੀਂ ਸਮਝਿਆ ਗੁਸਤਾਖੀ ਤੂੰ ਕੀਤੀ ਹੈ ਗੁਸਤਾਖੀ ਉਸਨੇ ਨਹੀਂ ਕੀਤੀ ਹੁਣ ਮੂਸੇ ਦੀਆਂ ਅੱਖਾਂ ਝੁੱਕ ਗਈਆਂ ਸਮਝ ਆ ਗਈ ਕਿ ਰੱਬ ਦਾ ਨੂਰ ਕੇਵਲ ਦੂਰ ਦੀਆਂ ਚੋਟੀਆਂ ਤੇ ਨਜ਼ਰ ਨਹੀਂ ਆਉਂਦਾ ਭਾਵਨਾ ਨਾਲ ਕੀਤੀ ਹੋਈ ਅਰਦਾਸ ਦੇ ਬਲ ਨਾਲ ਮਨ ਦੀਆਂ ਡੂੰਘਾਣਾ ਵਿੱਚੋਂ ਹੀ ਉਹ ਪ੍ਰਗਟ ਹੋ ਜਾਂਦਾ ਹੈ ਇੱਥੇ ਹੁਣ ਮੈਂ ਗੱਲ ਸਪਸ਼ਟ ਕਰਦਿਆਂ ਇਸ ਛੋਟੀ ਜਿਹੀ ਕਹਾਣੀ ਤੋਂ ਜੋ ਗੱਲ ਸਮਝਣ ਵਾਲੀ ਮਿਲਦੀ ਹੈ ਕਿ ਅਰਦਾਸ ਬੋਲਾਂ ਦੀ ਨਹੀਂ ਇੱਕ ਆਤਮਾ ਦੀ ਬਹਿਬਲਤਾ ਹੈ ਆਤਮਾ ਦੀ ਤੜਫ ਹੈ ਬੋਲ ਕੁਛ ਵੀ ਹੋ ਸਕਦੇ ਹਨ ਇਹ ਅਰਦਾਸ ਦੀ ਆਵਾਜ਼ ਕੇਵਲ ਆਵਾਜ਼ ਨਹੀਂ ਇਹ ਮਨ ਦੀਆਂ ਗਹਿਰਾਈਆਂ ਵਿੱਚ ਉੱਠੀਆਂ ਹੋਈਆਂ ਤਰੰਗਾਂ ਹਨ ਜਿਨ੍ਹਾਂ ਦੀ ਪਹੁੰਚ ਉਸ ਨਾਮਾਲਕ ਦੇ ਘਰ ਦੇ ਵਿੱਚ ਹੁੰਦੀ ਹੈ ਜਿਹੜੇ ਬੋਲ ਕੇਵਲ ਗਿਲੇ ਵਿੱਚੋਂ ਨਿਕਲਦੇ ਹਨ ਉਹ ਕੇਵਲ ਸਾਡੇ ਕਮਰੇ ਤੱਕ ਜਾਂ ਦੂਰ ਕਿਤੇ ਪਹੁੰਚ ਜਾਣਗੇ ਪਰ ਉਸ ਸਰਵ ਵਿਆਪਕ ਪਰਮਾਤਮਾ ਤੱਕ ਕੇਵਲ ਗਲੇ ਦੇ ਬੋਲਾਂ ਨਾਲ ਪਹੁੰਚਣਾ ਅਸੰਭਵ ਜਿਹਾ ਹੈ ਅਰਦਾਸ ਰੂਹ ਦੀ ਖੁਰਾਕ ਹੈ ਰੂਹ ਦਾ ਗੀਤ ਹੈ ਜੋ ਗੀਤ ਸ਼ਬਦਾਂ ਦਾ ਮਥਾਜੀ ਨਹੀਂ ਹੁੰਦਾ ਉਹ ਸਭ ਸ਼ਬਦਾਂ ਦੀ ਇਹ ਉਹ ਗੀਤ ਹੈ ਜੋ ਸ਼ਬਦਾਂ ਦੀ ਮਥਾਜੀ ਤੋਂ ਮੁਕਤ ਹੈ ਅਰਦਾਸ ਇੱਕ ਰੱਬੀ ਗੀਤ ਹੈ ਰੱਬੀ ਤਰੰਗਾ ਤਰਾਨਾ ਹੈ ਜੋ ਸ਼ਬਦਾਂ ਦੀ ਮਥਾਜੀ ਵਿੱਚ ਨਹੀਂ ਆਉਂਦਾ ਕੀ ਸ਼ਬਦ ਬੋਲੇ ਹਨ ਕਿਹੜੇ ਸ਼ਬਦ ਨਹੀਂ ਕਹੇ ਉਹਦੀਆਂ ਪਾਬੰਦੀਆਂ ਵਿੱਚ ਨਹੀਂ ਆਉਂਦਾ ਇਹ ਤਾਂ ਧੁਰੋਂ ਉੱਠਿਓ ਅੰਦਰੋਂ ਉੱਠੀ ਹੋਈ ਇੱਕ ਦੁਹਾਈ ਹੈ ਇੱਕ ਪੁਕਾਰ ਹੈ ਜੋ ਵਿਛੋੜੇ ਵਾਂਗੂ ਬਿਰਹੋ ਵਾਂਗੂ ਜਾਗਦੀ ਦਤਾਰ ਮਾਲਕ ਦੀ ਮਿਹਰ ਦੀਆਂ ਨਜ਼ਰਾਂ ਨੂੰ ਖਿੱਚ ਪਾ ਲੈਂਦੀ ਹੈ ਇਹ ਸਰੀਰ ਦੇ ਤਲ ਤੇ ਇੱਕ ਡੰਡੌਤ ਹੈ ਸਰੀਰਕ ਤਲ ਤੇ ਇੱਕ ਡੰਡੌਤ ਹੈ ਬੇਨਤੀ ਕਰਾਂ ਕਿ ਕੇਵਲ ਸਰੀਰ ਦੀ ਡੰਡੌਤ ਨਹੀਂ ਅਰਦਾਸ ਤਾਂ ਸਾਡੀ ਆਤਮਾ ਦਾ ਇੱਕ ਸਿਜਦਾ ਹੈ ਜੁੜੇ ਹੱਥ ਚੁੱਕਿਆ ਸੀਸ ਤੇ ਅੰਦਰਲੇ ਨੂੰ ਆਪਣਾ ਆਪ ਸਮਰਪਣ ਇਹ ਸਾਰੇ ਬਾਹਰ ਦੇ ਚਿੰਨ੍ਹ ਹਨ ਜੇਕਰ ਅਸੀਂ ਅੰਦਰਲਾ ਨਹੀਂ ਅਰਪਿਆ ਤਾਂ ਫਿਰ ਸੀਸ ਨਵਾਉਣ ਦੇ ਕੋਈ ਅਰਥ ਨਹੀਂ ਰਹਿ ਜਾਂਦਾ ਸੀਸ ਤਾਂ ਸ਼ਿਕਾਰੀ ਵੀ ਨਵਾਉਂਦਾ ਪਰ ਭਾਵਨਾ ਠੀਕ ਨਹੀਂ ਸੀ
ਸੀਸਤਾ ਰੋਗੀ ਵੀ ਪੁੱਠਾ ਹੋ ਕੇ ਲੇਟ ਜਾਂਦਾ ਹੈ, ਭਾਵਨਾ ਠੀਕ ਨਹੀਂ ਹੈ। ਸੀਸ ਨਵਾਈਏ ਕਿਆ ਥੀਏ, ਕੀ ਫਰਕ ਪਏਗਾ ਜਿਹਦੇ ਦੇ ਵਿੱਚ ਪ੍ਰੇਮ ਦੀ ਕਿਰਨ ਨਹੀਂ ਜਾਗੀ, ਜੇ ਪ੍ਰੇਮ ਦੀ ਉਹ ਲਾਈਟ ਨਹੀਂ ਜਗੀ, ਰੋਸ਼ਨੀ ਨਹੀਂ ਹੋਈ। ਫਿਰ ਬੇਨਤੀ ਦੁਹਰਾ ਰਿਹਾ, ਸਰੀਰ ਇਹ ਸਿਰਫ ਬਾਹਰ ਦਾ ਇੱਕ ਹੱਥ ਜੁੜਨੇ, ਡਿਡੌਤ ਕਰਨੀ, ਮੱਥਾ ਟੇਕਣਾ, ਖੜੇ ਹੋ ਜਾਣਾ, ਅੱਖਾਂ ਨੂੰ ਬੰਦ ਕਰ ਲੈਣਾ, ਇੱਕ ਸਿਰਫ ਕਾਇਆ ਦੀ ਤੱਕ ਸੀਮਤ ਹੈ। ਅਰਦਾਸ ਆਤਮਾ ਦਾ ਇੱਕ ਸਿਜਦਾ ਹੈ, ਉਹ ਆਤਮਾ ਦਾ ਸਿਜਦਾ ਹੋਣਾ ਜ਼ਰੂਰੀ ਹੈ। ਜੇ ਆਤਮਾ ਨੇ ਉਹ ਸਿਜਦਾ ਨਹੀਂ ਕੀਤਾ ਤਾਂ ਸਰੀਰ ਫਿਰ ਕਰਮ ਕਾਂਡ ਬਣ ਕੇ ਰਹਿ ਜਾਂਦਾ, ਸਰੀਰ ਦੇ ਕੀਤੇ ਹੋਏ ਕੰਮ ਸਾਰੇ ਕਰਮ ਕਾਂਡ ਬਣ ਕੇ ਰਹਿ ਜਾਂਦੇ ਆ। ਅਰਦਾਸ ਦੀ ਜਦੋਂ ਅਸੀਂ ਗੱਲ ਕਰਦੇ ਹਾਂ, ਇਹ ਮਨੁੱਖੀ ਆਤਮਾ ਦਾ ਆਪਣੇ ਸੋਮੇ ਪਰਮਾਤਮਾ ਵੱਲ ਰੁੱਖ ਕਰਨਾ ਹੈ। ਅਰਦਾਸ, ਅਸੀਂ ਉਹਦੀ ਅੰਸ਼ ਹਾਂ, ਇਸ ਲਈ ਉਹਨੂੰ ਮਿਲਣ ਦੀ ਤੜਫ ਜਾਗਣੀ ਸੁਭਾਵਿਕ ਹੈ। ਜੇ ਵਿਛੋੜੇ ਦਾ ਅਹਿਸਾਸ ਹੋ ਜਾਏ, ਉਸਤੇ ਮਿਲਾਪ ਦੀ ਤੜਫ ਉਦੋਂ ਜਾਗਦੀ ਹੈ ਜਦੋਂ ਵਿਛੋੜੇ ਦਾ ਅਹਿਸਾਸ ਹੋ ਜਾਏਗਾ। ਜਦ ਤੱਕ ਸਾਨੂੰ ਵਿਛੋੜੇ ਦਾ ਅਹਿਸਾਸ ਨਹੀਂ, ਉਦੋਂ ਤੱਕ ਮਿਲਾਪ ਦੀ ਤੜਫ ਵੀ ਪੈਦਾ ਨਹੀਂ ਹੁੰਦੀ। ਹਾਂ, ਅਸੀਂ ਉਹਦੀ ਅੰਸ਼ ਹਾਂ, ਸਾਡੇ ਤੋਂ ਜੁਦਾ ਹੋਏ ਹਾਂ, ਸਾਡਾ ਉਹਦੇ ਵੱਲ ਰੁੱਖ ਹੋਣਾ ਜ਼ਰੂਰੀ ਹੈ। ਇਸ ਲਈ ਉਹਨੂੰ ਮਿਲਣ ਦੀ ਤੜਫ ਰੱਖਦੇ ਹਾਂ, ਤੇ ਜਿਹੜੀ ਅੰਦਰਲੀ ਤੜਫ ਹੈ ਮਿਲਾਪ ਦੀ ਉਹਦਾ ਨਾਂ ਅਰਦਾਸ ਹੈ। ਜਿਹੜੀ ਅੰਦਰਲੀ ਤੜਫ ਹੈ, ਅੰਦਰਲੀ ਬਹਿਬਲਤਾ ਹੈ, ਅੰਦਰਲੇ ਜਿਹੜੇ ਬੋਲ ਹਨ, ਅੰਦਰ ਦੀਆਂ ਤਰੰਗਾਂ ਹਨ, ਉਹਦਾ ਨਾਮ ਅਰਦਾਸ ਹੈ। ਮਨੁੱਖ ਵੈਸੇ ਬਾਹਰੀ ਤੌਰ ਤੇ ਕਮਜ਼ੋਰ ਹੈ, ਸੁਭਾਵਿਕ ਤੌਰ ਤੇ ਕਮਜ਼ੋਰ ਹੈ। ਸੰਸਾਰ ਵਿੱਚ ਘਟਨਾਵਾਂ ਦੀ ਹਨੇਰੀ ਚੱਲਦੀ ਰਹਿੰਦੀ ਹੈ, ਫਿਰ ਉਹ ਕਿਸੇ ਸਹਾਰਿਆਂ ਨੂੰ ਲੱਭਦਾ, ਉਸ ਸਹਾਰੇ ਵਿੱਚੋਂ ਸਭ ਤੋਂ ਵੱਡਾ ਸਹਾਰਾ ਮੇਰੇ ਮਾਲਕ ਦਾ ਹੈ, ਪਰਮ ਪਿਤਾ ਪਰਮੇਸ਼ਰ ਦਾ ਹੈ। ਅਰਦਾਸ ਇਹ ਬਾਹਰਲੀ ਕੇਵਲ ਬੋਲਾਂ ਦਾ ਵਿਸ਼ਾ ਨਹੀਂ, ਅਰਦਾਸ ਤਾਂ ਮਨ ਦੀ ਇੱਕ ਤੜਫ ਹੈ। ਅਸੀਂ ਸਾਰੇ ਦੇਖਦੇ ਹਾਂ ਸੰਸਾਰ 'ਚ ਵਿਚਰਦਿਆਂ ਹੋਇਆਂ, ਸਾਡੀਆਂ ਲਾਚਾਰੀਆਂ ਹਨ, ਸਾਡੇ ਦੁੱਖ ਹਨ, ਤਾਕਤ ਸਾਡੇ ਕੋਲ ਹੈ ਨਹੀਂ, ਅਸੀਂ ਨਿਗੁਣੇ ਜਿਹੇ ਹੋ ਜਾਂਦੇ ਹਾਂ। ਹਰ ਪਲ ਅਸੀਂ ਕਿਸੇ ਨਾ ਕਿਸੇ ਬਲਵਾਨ ਦੇ ਆਪਣੇ ਤੋਂ ਤਾਕਤਵਾਰ ਦਾ ਆਸਰਾ ਲੱਭਦੇ ਹਾਂ। ਬੱਚਾ ਮਾਂ ਬਾਪ ਦਾ ਆਸਰਾ ਲੱਭਦਾ ਹੈ, ਜਿਹੜੇ ਵੱਡੇ ਹੋ ਜਾਂਦੇ ਹਨ ਉਹ ਫਿਰ ਕਿਸੇ ਦੇ ਆਸਰੇ ਤੇ ਅੱਗੇ ਜੋ ਲੱਭਦੇ ਹਨ। ਕੋਈ ਸੰਸਾਰ ਵਿੱਚ ਮੰਤਰੀਆਂ ਦਾ ਆਸਰਾ ਲੱਭਦਾ ਹੈ, ਕੋਈ ਕਿਸੇ ਦਾ ਆਸਰਾ ਲੱਭਦਾ ਹੈ, ਕੋਈ ਕਿਸ ਤਰ੍ਹਾਂ ਆਸਰਾ ਲੱਭਦਾ ਹੈ। ਇਹਦਾ ਮਤਲਬ ਮਨੁੱਖ ਦੀ ਇੱਕ ਲੋੜ ਹੈ, ਇਹ ਮਨੁੱਖੀ ਲੋੜ ਦਾ ਇੱਕ ਹਿੱਸਾ ਹੈ ਜੋ ਆਸਰੇ ਦੀ ਗੱਲ ਕਰ ਰਹੇ ਹਾਂ। ਜਦੋਂ ਅਸੀਂ ਲਾਚਾਰ ਹੋ ਕੇ ਕਿਸੇ ਤਾਕਤ ਵਾਲੇ ਨੂੰ ਆਪਣੀ ਆਵਾਜ਼ ਮਾਰਦੇ ਹਾਂ, ਕਈ ਵਾਰੀ ਸਾਨੂੰ ਆਸਰੇ ਦੀ ਲੋੜ ਪੈਂਦੀ, ਫਿਰ ਆਵਾਜ਼ ਮਾਰਦੇ ਹਾਂ, ਆਈ ਬਈ ਮੈਨੂੰ ਤੇਰੀ ਲੋੜ ਹੈ, ਤਾਂ ਸਮਝਣਾ ਉਹ ਸਾਡੇ ਇੱਕ ਅਰਦਾਸ ਦੇ ਬੋਲ ਹਨ। ਜਦੋਂ ਅਸੀਂ ਇਹ ਮਹਿਸੂਸ ਕਰ ਲਈਏ ਕਿ ਮੇਰੀ ਪਾਇਆ ਛੋਟੀ ਹੈ, ਮੇਰੇ ਅੰਦਰ ਕੋਈ ਤਾਕਤ ਨਹੀਂ, ਮੇਰੇ ਤੋਂ ਤਾਕਤਵਾਰ ਤੇ ਬਲਵਾਨ ਸ਼ਕਤੀ ਹੋਰ ਹੈ, ਉਸ ਆਵਾਜ਼ ਬਲਵਾਨ ਸ਼ਕਤੀ ਨੂੰ ਜਦੋਂ ਅਸੀਂ ਆਵਾਜ਼ ਮਾਰਦੇ ਹਾਂ, ਆਵਾਜ਼ ਦੇ ਬੋਲ ਹੀ ਅਰਦਾਸ ਹੈ, ਉਹਨਾਂ ਦੇ ਸ਼ਬਦਾਵਲੀ ਕੋਈ ਵੀ ਹੋ ਸਕਦੀ ਹੈ। ਇਸੇ ਵਾਸਤੇ ਹੀ ਜਦੋਂ ਪੰਥ ਪਰਵਾਨਤ ਅਰਦਾਸ ਦੀ ਸ਼ਬਦਾਵਲੀ ਲਿਖੀ ਗਈ, ਤੇ ਅਖੀਰ ਤੇ ਜਾ ਕੇ ਉਸ ਕਾਰਜ ਦੇ ਲਈ ਅਰਦਾਸ ਜਾਂ ਸ਼ਬਦਾਵਲੀ ਖੁੱਲ੍ਹੀ ਛੱਡ ਦਿੱਤੀ ਗਈ, ਜਿਹੜੀਆਂ ਤੇਰੇ ਮਨ ਦੀਆਂ ਭਾਵਨਾਵਾਂ ਹਨ ਇੱਥੇ ਪ੍ਰਗਟ ਕਰ ਸਕਦਾ ਹੈ, ਮਨ ਦੀਆਂ ਭਾਵਨਾਵਾਂ ਨੂੰ ਉੱਥੇ ਬੋਲ ਕੇ ਦੱਸ ਸਕਦਾ ਹੈ। ਅਰਦਾਸ ਹੈ ਹੀ ਪਰਮ ਸੱਤਾ ਨੂੰ, ਵੱਡੀ ਤਾਕਤ ਨੂੰ
ਆਪਣੀਆਂ ਲੋੜਾਂ ਥੋੜਾਂ ਵਿੱਚ ਸ਼ਾਮਿਲ ਹੋਣ ਦਾ ਇੱਕ ਸੱਦਾ ਦੇਣਾ ਹੈ। ਅਰਦਾਸ, ਜਿਸਨੇ ਸਾਨੂੰ ਘੜਿਆ ਹੈ, ਜਿਹਨੇ ਸਾਨੂੰ ਬਣਾਇਆ ਹੈ, ਉਹ ਸਾਡੀ ਕਮਜ਼ੋਰੀ ਤੋਂ ਵੱਧ ਹੋਰ ਕੀ ਜਾ, ਉਸ ਤੋਂ ਵੱਡਾ ਹੋਰ ਕੌਣ ਜਾਣੂ ਹੋ ਸਕਦਾ, ਪਾਰਖੂ ਕੌਣ ਹੋ ਸਕਦਾ ਹੈ। ਉਹਨੇ ਤਾਂ ਸਾਨੂੰ ਬਣਾਇਆ ਹੈ, ਉਸਨੂੰ ਪੁਕਾਰੀਏ, ਯਾਦ ਰੱਖੀਏ, ਬਸ ਇਸ ਹੱਕ ਦਾ ਨਾਮ ਅਰਦਾਸ ਹੈ। ਜਦੋਂ ਵੀ ਵਿਆਕੁਲ ਆਤਮਾ ਕਹੇਗੀ ਹੇ ਮੇਰੇ ਪਿਤਾ, ਜਦੋਂ ਹੇ ਮੇਰੇ ਪਿਤਾ ਦੀ ਪੁਕਾਰ ਕਰਦੀ ਹੈ ਤਾਂ ਅੱਗੋਂ ਜੋ ਆਵਾਜ਼ ਆਉਂਦੀ ਹੈ, ਹੇ ਮੇਰੇ ਪੁੱਤਰ, ਹੇ ਮੇਰੇ ਬੱਚੇ, ਉਹ ਪਿਆਰ ਦਾ ਹੁੰਗਾਰਾ ਜ਼ਰੂਰ ਮਿਲਦਾ ਹੈ। ਕਦੀ ਮਾਂ ਨੂੰ ਸੰਸਾਰ ਵਿੱਚ ਮਾਂ ਬਾਪ ਨਾਲ ਗੱਲ ਕਰਕੇ ਦੇਖੀਏ, ਅਸੀਂ ਸੰਸਾਰ ਵੱਲ ਤੁਰੀਏ, ਗੱਲ ਕਰਕੇ ਦੇਖੀਏ, ਮਾਂ ਨੂੰ ਆਵਾਜ਼ ਦਿਓ ਤੇ ਮਾਂ ਦੇ ਬੋਲਾਂ ਦੇ ਅੱਗੇ ਤੁਹਾਨੂੰ ਜ਼ਰੂਰ ਹੁੰਗਾਰਾ ਮਿਲੇਗਾ, ਜ਼ਰੂਰ ਮਿਲਦਾ ਹੈ ਔਰ ਮਿਲੇਗਾ ਵੀ ਜ਼ਰੂਰ। ਜੇ ਅਸੀਂ ਕਹਿੰਦੇ ਹਾਂ ਹੇ ਮੇਰੇ ਪਿਤਾ, ਤਾਂ ਹੀ ਤਾਂ ਕਹਿੰਦੇ ਹਾਂ ਤੂੰ ਠਾਕੁਰ ਤੂੰ ਪੈ ਅਰਦਾਸ, ਜਿਉ ਪਿੰਡ ਸਭ ਤੇਰੀ ਰਾਸ, ਤੂੰ ਮਾਤ ਪਿਤਾ ਹਮ ਬਾਰਕ ਤੇਰੇ, ਤੁਮਰੀ ਕਿਰਪਾ ਮੈਂ ਸੂਰਖ ਨੇਰੇ, ਤਾਂ ਹੀ ਤਾਂ ਕਹਿੰਦੇ ਹਾਂ। ਪਹਿਲਾਂ ਅਰਦਾਸ ਲਈ ਉਹਨੂੰ ਮਾਂ ਬਾਪ ਬਣਨਾ ਪਏਗਾ, ਉਹ ਸਾਡੇ ਤੋਂ ਵੱਡਾ ਹੈ, ਸਾਨੂੰ ਬਣਾਉਣ ਵਾਲਾ ਹੈ, ਤੇ ਅੰਦਰ ਭਾਵ ਪੈਦਾ ਹੋਣੇ ਚਾਹੀਦੇ ਹਨ ਜਦੋਂ ਅਸੀਂ ਅਰਦਾਸ ਦੀ ਗੱਲ ਕਰਦੇ ਹਾਂ। ਉਸਨੂੰ ਪੁਕਾਰਨ ਦਾ, ਪੁਕਾਰਨ ਤੋਂ ਪਹਿਲਾਂ ਉਹਨੂੰ ਉਹਦੀ ਅਥਾਰਟੀ ਨੂੰ, ਉਹਦੀ ਵੱਡਤਾ ਨੂੰ, ਸਮਰਥਾ ਨੂੰ ਅੰਦਰ ਅਹਿਸਾਸ ਕਰਨ ਦੀ ਲੋੜ ਪਏਗੀ। ਉਸਨੂੰ ਪੁਕਾਰ ਆਵਾਜ਼ ਮਾਰਨ ਤੋਂ ਪਹਿਲਾਂ ਭਰੋਸਾ ਹੋਣਾ ਚਾਹੀਦਾ ਹੈ ਕਿ ਜਦੋਂ ਅਸੀਂ ਸੱਚਮੁੱਚ ਮੇਰੇ ਪਿਤਾ ਕਹਿ ਕੇ ਆਵਾਜ਼ ਮਾਰਾਂਗੇ, ਉਹ ਮੇਰਾ ਪੁੱਤਰ, ਮੇਰਾ ਬੱਚਾ ਕਹਿ ਕੇ ਜ਼ਰੂਰ ਹੰਗਾਰਾ ਭਰੇਗਾ, ਕਿਉਂਕਿ ਹੈ ਹੀ ਅਸੀਂ ਉਸਦੇ ਬੱਚੇ। ਤੋ ਅਰਦਾਸ ਦੇ ਜੋ ਸ਼ਬਦੀ ਅਰਥ ਹਨ, ਇਹ ਵਿਦਵਾਨਾਂ ਨੇ ਵੱਖਰੇ ਵੱਖਰੇ ਕੀਤੇ ਹਨ। ਕੁੱਝ ਵਿਦਵਾਨਾਂ ਨੇ ਅਰਦਾਸ ਸ਼ਬਦ ਫਾਰਸੀ ਦੇ ਅਰਜਦਾਸ ਤੋਂ ਸੰਖੇਪਿਆ ਰੂਪ ਲਿਖਿਆ ਹੈ। ਸਰਦਾਰ ਗੰਡਾ ਸਿੰਘ ਜੀ ਦਾ ਸਿੱਖ ਐਂਡ ਸਿੱਖਇਜ਼ਮ ਦੇ ਵਿੱਚ ਉਹਨਾਂ ਨੇ ਜਿਹੜੀ ਕਿਤਾਬ ਲਿਖੀ, ਡਾਕਟਰ ਪਿਆਰ ਸਿੰਘ ਜੀ ਨੇ ਅਰਦਾਸ ਭਾਵਨਾ ਤੇ ਵਿਵਹਾਰ ਇੱਕ ਕਿਤਾਬ ਲਿਖੀ, ਨਾਨਕ ਪ੍ਰਕਾਸ਼ ਪੱਤਰਿਕਾ ਦੇ ਵਿੱਚ ਇਹਦੇ ਵਿਚਾਰ ਦਿੱਤੇ ਗਏ, ਸ੍ਰੀ ਗੁਰੂ ਗ੍ਰੰਥ ਸਾਹਿਬ ਕੋਸ਼ ਵਿੱਚ ਇਹਦੇ ਬਾਰੇ ਲਿਖਿਆ ਗਿਆ। ਖਾਲਸਾ ਟ੍ਰੈਕਟ ਸੁਸਾਇਟੀ 1927 ਦੇ ਵਿੱਚ ਜੋ ਭਾਈ ਵੀਰ ਸਿੰਘ ਸਦਨ ਵੱਲੋਂ ਛਪਦਾ ਹੈ, ਉਹਨਾਂ ਵੱਲੋਂ ਵੀ ਇਹਦੇ ਅਰਥ ਦਿੱਤੇ ਗਏ। ਇਹ ਇਹਨਾਂ ਸਾਰਿਆਂ ਨੇ ਇਹ ਅਰਥ ਦਿੱਤੇ ਕਿ ਅਰਦਾਸ ਇੱਕ ਫਾਰਸੀ ਦਾ ਸ਼ਬਦ ਹੈ ਜਿਸ ਤੇ ਅਰਜਦਾਸ ਤੋਂ ਬਣਿਆ ਸੰਖੇਪ ਰੂਪ ਹੈ, ਜਿਹਦੇ ਅਰਥ ਹਨ ਬੇਨਤੀ, ਦਾਸ ਤਨਾ, ਅਰਥਾਂ ਨੂੰ ਰੱਖਣਾ ਜਾਂ ਪੇਸ਼ ਕਰਨਾ, ਬੇਨਤੀ ਨੂੰ ਪੇਸ਼ ਕਰਨਾ। ਕਿਉਂਕਿ ਮੈਨੂੰ ਫਾਰਸੀ ਆਉਂਦੀ ਨਹੀਂ, ਪਰ ਜਿੰਨਾ ਕੁ ਮੈਂ ਪੜ੍ਹਿਆ ਉਹੀ ਮੈਂ ਆਪ ਜੀ ਨਾਲ ਸਾਂਝਾ ਕਰ ਰਿਹਾ, ਵੀ ਬੇਨਤੀ ਨੂੰ ਪੇਸ਼ ਕਰਨਾ। ਜੋ ਅਰਜਦਾਸ ਅਥਵਾ ਅਰਦਾਸ ਜਿਹੜਾ ਹੈ, ਇਹਦੇ ਬਾਰੇ ਭਾਸ਼ਾ ਵਿਗਿਆਨ ਦੇ ਜਿਹੜੇ ਯਤਨ ਨੇਮ, ਯਤਨ ਸੰਜਮ ਨੇਮ ਅਨੁਸਾਰ ਅਰਜਦਾਸ ਵਿਚਲੇ ਅਰਜ ਵਿੱਚੋਂ ਜ਼ਾ ਦੀ ਧੁਨੀ ਤੇ ਦਾਸ਼ਤ ਵਿੱਚੋਂ ਤਾਹ ਦੀ ਧੁਨੀ ਕਿਰ ਗਈ ਹੈ ਤੇ ਪਿੱਛੇ ਸੰਖੇਪਿਆ ਸ਼ਬਦ ਅਰਦਾਸ ਰਹਿ ਗਿਆ ਹੈ। ਉਹਨਾਂ ਦੇ ਮੁਤਾਬਕ ਭਾਸ਼ਾ ਵਿਗਿਆਨ ਦੇ ਜਿਹੜੇ ਉਹਨਾਂ ਨੇ ਲਿਖਿਆ, ਜਿਹਨਾਂ ਨੇ ਯਤਨ ਸੰਜਮ ਦੇ ਨੇਮ ਅਨੁਸਾਰ ਗੁਰਬਾਣੀ ਵੀ ਸ਼ਬਦ ਨੂੰ ਬਹੁਤਾ ਅਰਦਾਸ ਕਰਕੇ ਲਿਖਿਆ ਹੈ। ਸਮਕਾਲੀ ਪੰਜਾਬੀ ਵੀ ਸਿਹਾਰੀ ਲੱਥ ਗਈ ਹੈ। ਅੱਜ ਕੱਲ੍ਹ ਪੰਜਾਬੀ 'ਚ ਅਰਦਾਸ ਨੂੰ ਸਿਹਾਰੀ ਨਹੀਂ ਲੱਗਦੀ, ਪੁਰਾਤਨ ਸਰੂਪ ਵਿੱਚ ਅਰਦਾਸ ਦੇ ਸੱਸੇ ਨੂੰ ਸਿਹਾਰੀ ਲੱਗ ਕੇ ਲਿਖਿਆ ਜਾਂਦਾ ਸੀ ਤੇ ਹੁਣ ਸ਼ਬਦ ਜੋੜਾ ਬਣ ਗਿਆ ਐੜਾ ਰਾਰਾ ਦੱਦਾ ਸੱਸਾ, ਦੰਦੇ ਨੂੰ ਕੰਨਾ, ਇਹ ਸ਼ਬਦ ਜੋੜ ਬਣ ਗਿਆ। ਭਾਈ ਤਾਰ ਸਿੰਘ ਨਾਭਾ ਜੀ ਮਹਾਨ ਕੁਸ਼ ਦੇ ਵਿੱਚ ਜਿਹੜਾ ਉਹਨਾਂ ਨੇ ਲਿਖਿਆ, ਉਹਦੇ ਅਰਥ ਜਿਹੜੇ ਹਨ ਕੁਛ ਥੋੜੇ ਜਿਹੇ ਫਰਕ ਨਾਲ ਲਿਖੇ ਹਨ।
भाई कान सिंह जी नाभा बहुत वड्डे विद्वान ने, उन्होंने जिहड़े अर्थ लिखे वह थोड़ा जिहा फर्क ना देखे। तो शब्द भावे फारसी चो आया होवे भावे संस्कृत विच आया होवे इसने गुरमत दे विच एक विशेष जिहड़ी अर्थ धारण कर ले, असीं इह गल कह सकदे हां। जे अरदास पंथ की समूहक चेतना विचों पैदा होया एक विशेष बेनती नामा है, रिक्वेस्ट लैटर, रिक्वेस्ट लैटर जिस राही पंथ दियां सारियां अख्यावां अख्याखावां उहदे जीआं नाल दियां व्यक्तिगत जूझणियां दतार वाहिगुरू अगे पेश करके उहदे भाणवें सरबत दा भला जिहड़ा मंगिया जांदा है जिहदी अरदास पंथ ने सानूं दित्ती, उहदे च की है एक बेनती नामा जिहनूं असीं अर्जी कहिंदे हां, रिक्वेस्ट लैटर कहिंदे हां, बेनती नामा है। इस पंथ दियां सारा कुछ दर्ज करके उहदियां पंथ दी वडियाई ਘਾਲਣਾਵਾ ਸਾਰਾ ਕੁਝ ਦਰਜ ਕਰਕੇ ਤੇ ਬਾਅਦ ਵਿੱਚ ਸਰਬੱਤ ਦੇ ਭਲੇ ਦੀ ਗੱਲ ਆਪਣੇ ਮਨ ਦੀਆਂ ਅੰਦਰਲੀਆਂ ਭਾਵਨਾਵਾਂ ਨੂੰ ਪ੍ਰਗਟ ਕਰਨ ਤੋਂ ਬਾਅਦ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲੇ ਦੀ ਗੱਲ ਜਿਹੜੀ ਸੀ ਉੱਥੇ ਕੀਤੀ ਗਈ। ਤਾਂ ਕੁਝ ਵਿਦਵਾਨਾਂ ਨੇ ਜਿਹੜੇ ਅੱਖਰ ਇਹਦੇ ਅਰਥ ਕੀਤੇ ਹਨ ਉਹ ਵੱਖਰੇ ਵੱਖਰੇ ਅੱਖਰਾਂ ਤੋਂ ਵੀ ਅਰਥ ਕਰ ਦਿੱਤੇ, ਜਿਵੇਂ ਵਾਹਿਗੁਰੂ ਦੇ ਅਰਥ ਅਰਥ ਵੱਖਰੇ ਵੱਖਰੇ ਕਰਕੇ ਇੱਕ ਭੰਬਰ ਭੂਸਾ ਜਿਹਾ ਖੜਾ ਕਰ ਦਿੱਤਾ ਗਿਆ। ਇਸੇ ਤਰ੍ਹਾਂ ਅਰਦਾਸ ਦੇ ਉੱਤੇ ਵੀ ਉਹਨਾਂ ਨੇ ਜੋ ਲਿਖਿਆ ਉਹ 'ਚ ਲਿਖਦੇ ਨੇ ਕਿ ਐੜਾ ਅੰਤਰਜਾਮੀ ਜੋ ਸਾਡੇ ਅੰਦਰ ਘੱਟ ਘੱਟ ਦੀਆਂ ਜਾਣਦਾ ਹੈ, ਨਾਲ ਉਹ ਗੁਰਬਾਣੀ ਦੀ ਪੰਕਤੀ ਦਿੱਤੀ ਸੁਣ ਸਵਾਮੀ ਅਰਦਾਸ ਜਨ ਤੁਮ ਅੰਤਰਜਾਮੀ, ਫਿਰ ਆਰੇ ਤੋਂ ਰਾਖਾ ਜਾਂ ਰਖਵਾਲਾ ਉੱਥੇ ਵੀ ਦਿੱਤੀ ਪ੍ਰਭਾਸ ਜਨ ਕਿ ਅਰਦਾਸ ਤੂੰ ਸੱਚਾ ਸਾਈਂ ਤੂੰ ਰਖਵਾਲਾ ਸਦਾ ਸਦਾ ਹੁਣ ਤੁਧ ਧਿਆਈ, ਦਾਦੇ ਦੇ ਦਤਾਰ ਦੀ ਦਿੱਤੀ ਦਤਾਰ ਜਿਵੇਂ ਅਸੀਂ ਅਰਦਾਸ ਵਿੱਚ ਪੜ੍ਹਦੇ ਹਾਂ, ਅਰਦਾਸ ਸੁਣੀ ਦਤਾਰ ਪ੍ਰਭ ਹੋਏ ਕਿਰਪਾਲ, ਰਾਖ ਲਈਆ ਆਪਣਾ ਸੇਵਕੋ ਮੁੱਖ ਨਿੰਦਕ ਛਾਰ, ਉੱਥੇ ਵੀ ਅਸੀਂ ਗੱਲ ਪੜ੍ਹਦੇ ਹਾਂ। ਫਿਰ ਸੱਸੇ ਤੋਂ ਸਹਾਰਾ ਜਾਂ ਆਸਰਾ ਜਾਂ ਊਠ ਦੀ ਗੱਲ ਵੀ ਕਈਆਂ ਨੇ ਲਿਖ ਦਿੱਤੀ ਵੀ ਅਵਰ ਓਟ ਮੈਂ ਕੋਈ ਨਾ ਸੁੱਝੇ ਇੱਕ ਹਰ ਕੀ ਓਟ ਮੈਂ ਆਸ, ਕਿਆ ਦੀਨ ਕਰੇ ਅਰਦਾਸ। ਉੱਥੇ ਉਹਨਾਂ ਨੇ ਇਹਦਾ ਅਰਥ ਜਿਹੜੇ ਸੀ ਇਹ ਇਸ ਤਰ੍ਹਾਂ ਲਿਖ ਦਿੱਤੇ। ਤੋ ਗੱਲ ਕੀ ਸਾਰੀ ਜਿਹੜੀ ਵੱਖਰੇ ਵੱਖਰੇ ਅਰਥਾਂ ਨੂੰ ਅਸੀਂ ਇੱਕ ਨਿਚੋੜ ਜਿਹਾ ਕੱਢ ਲਈਏ, ਜੋ ਜੇ ਆਪੋ ਆਪਣੇ ਅੰਦਰਲੀਆਂ ਭਾਵਨਾਵਾਂ ਜਿੰਨਾ ਸਨ ਜਿਹਨਾਂ ਨੇ ਉਹਨਾਂ ਦੇ ਅਰਥ ਬਣਾ ਲਏ, ਉਹਦੇ ਵਿੱਚ ਸਾਰ ਤੱਤ ਨਾਲਵੇਂ ਅਰਦਾਸ ਉਸ ਅੰਤਰਜਾਮੀ ਸਰਬੱਤ ਦੇ ਰਖਵਾਲੇ ਦਤਾਰ ਪ੍ਰਭੂ ਦਾ ਸਹਾਰਾ ਲੈਣਾ ਹੈ। ਫਿਰ ਮੈਂ ਦੁਹਰਾ ਰਿਹਾ ਗੱਲ ਨੂੰ ਕਿ ਅਰਦਾਸ ਉਸ ਅੰਤਰਜਾਮੀ ਸਰਬੱਤ ਦੇ ਰਖਵਾਲੇ ਦਤਾਰ ਪ੍ਰਭੂ ਦਾ ਸਹਾਰਾ ਪਾਲਣਾ ਹੈ। ਹੁਣ ਇਹਦੇ 'ਚ ਗੱਲ ਆ ਗਈ ਅੰਤਰਜਾਮੀ ਹੈ ਸਾਡਾ ਰਖਵਾਲਾ ਹੈ ਉਹ ਦਤਾਰ ਹੈ ਅਤੇ ਉਹਦਾ ਸਹਾਰਾ ਲੈਣਾ ਹੈ। ਚਾਰ ਪੰਜ ਚੀਜ਼ਾਂ ਬੜੀਆਂ ਇਹਦੇ 'ਚ ਆ ਗਈਆਂ। ਇਹ ਅਰਦਾਸ ਇੱਕ ਕਹਿ ਲਵਾਂ ਮੈਂ ਦੂਜੇ ਲਫ਼ਜ਼ਾਂ 'ਚ ਵੀ ਬੰਦੇ ਦੀ ਭਾਵਨਾ ਦੀ ਅਰਾਧਨਾ ਦਾ ਇੱਕ ਮੁੱਖ ਸਾਧਨ ਹੈ। ਇਹ ਉਹ ਆਵਾਜ਼ ਹੈ ਜਿਸ ਨਾਲ ਪਰਮੇਸ਼ਰ ਦੀ ਘਰ ਦਾ ਦਰਵਾਜ਼ਾ ਖੁੱਲ੍ਹਦਾ ਹੈ, ਇੱਕ ਅਰਦਾਸ ਹੈ। ਔਰ ਨਦਰ ਕਰਮ ਬਖਸ਼ਿਸ਼ ਜਿਹੜੀ ਹੈ ਪਰਮੇਸ਼ਰ ਦੀ ਲੈਣ ਲਈ ਅਰਦਾਸ ਕਰਨੀ ਬੜੀ ਜ਼ਰੂਰੀ ਹੈ। ਪਰਮੇਸ਼ਰ ਦੀ ਨਜ਼ਰ ਕਰਮ ਬਖਸ਼ਿਸ਼ 'ਤੇ ਪਹੁੰਚਣ ਦੇ ਲਈ ਸਾਨੂੰ ਅਰਦਾਸ ਦੀ ਲੋੜ ਹੈ, ਜ਼ਰੂਰੀ ਹੈ। ਤਰਲੇ ਕਰਦੇ ਰਹਿਣਾ ਜਿਵੇਂ ਬੱਚਾ ਮਾਂ ਬਾਪ ਅੱਗੇ ਤਰਲੇ ਕਰਦਾ ਹੈ। ਇਹ ਉਹ ਚਾਬੀ ਹੈ ਜਿਸ ਨਾਲ ਮਨ ਦੇ ਦਰਵਾਜ਼ੇ ਖੁੱਲ੍ਹਦੇ ਹਨ, ਇਹ ਉਹ ਚਾਬੀ ਹੈ ਅਰਦਾਸ। ਜਿਹਦੀ ਅਰਦਾਸ ਕਿਤੇ ਪੂਰੀ ਹੋ ਜਾਂਦੀ ਹੈ ਉਹ ਜਾਣਦਾ ਹੈ ਕਿ ਮਨ ਦਾ ਇਹ ਦਰਵਾਜ਼ਾ, ਫਿਰ ਉਹਨੂੰ ਸਮਝ ਆ ਜਾਂਦੀ ਹੈ ਕਿ ਉਸ ਪਰਮੇਸ਼ਰ ਦੇ ਘਰ ਦੇ ਦਰਵਾਜ਼ਾ ਇੱਕੋ ਹੀ ਚੀਜ਼ ਹਨ, ਫਿਰ ਉਹਨੂੰ ਇਹ ਗੱਲ ਸਮਝ ਆ ਜਾਂਦੀ ਹੈ। ਜਦ ਤੱਕ ਮਨ ਦਾ ਦਰਵਾਜ਼ਾ ਬੰਦ ਹੈ ਉਦੋਂ ਤੱਕ ਮਨ ਅੰਦਰ ਦਾ ਰੁੱਖ ਨਹੀਂ ਕਰਦਾ, ਮਨ ਅੰਦਰ ਵੱਲ ਨੂੰ ਝਾਤ ਨਹੀਂ ਮਾਰਦਾ, ਮਨ ਉਸ ਦਰਵਾਜ਼ੇ ਵੱਲ ਵੇਖਦਾ ਹੀ ਨਹੀਂ
ਜਿਹੜਾ ਦਰਵਾਜ਼ਾ ਸਾਡੇ ਅੰਦਰ ਪਰਮਪਿਤਾ ਪਰਮੇਸ਼ਰ ਨੇ ਦਿੱਤਾ ਹੋਇਆ ਹੈ ਉਧਰ ਦਿਖਦਾ ਹੀ ਨਹੀਂ ਕਿਉਂਕਿ ਮਨ ਦਾ ਆਪਣਾ ਦਰਵਾਜ਼ਾ ਬੰਦ ਹੈ। ਜਦੋਂ ਕਿਤੇ ਜਿਹਦੇ ਅਰਦਾਸ ਤੇ ਇਹਦਾ ਬੋਲਾ ਨਾਲ ਕਿਤੇ ਮਨ ਦਾ ਦਰਵਾਜ਼ਾ ਖੁੱਲ ਜਾਵੇ ਤਾਂ ਉਹਨੂੰ ਫਿਰ ਸਮਝ ਆਉਂਦੀ ਸੀ ਤੂੰ ਹੀ ਮੋਹੀ ਮੋਹੀ ਤੂੰ ਹੀ ਅੰਤਰ ਕੈਸਾ, ਇਹ ਸਮਝ ਆਉਂਦੀ ਹੈ ਤੇ ਤੇਰਾ ਤੇ ਮੇਰਾ ਅੰਤਰ ਕਾਹਦਾ ਹੋਇਆ, ਭੁਲੇਖਾ ਹੀ ਸੀ ਪਹਿਲਾਂ ਮਨ ਨੂੰ। ਮਨ ਨੇ ਭੁਲੇਖਾ ਖਾ ਲਿਆ ਤੇ ਉਸ ਭੁਲੇਖੇ ਵਿੱਚ ਇਹ ਮਨ ਬਾਹਰ ਦੀਆਂ ਉਡਾਰੀਆਂ ਮਾਰਦਾ ਰਿਹਾ, ਕਦੇ ਅੰਤਰਮੁਖੀ ਹੋ ਕੇ ਵੇਖਿਆ ਹੀ ਨਾ ਕਿ ਮੇਰੇ ਨਾਲ ਹੀ ਮੇਰੇ ਪਿਆਰੇ ਦਾ ਵਾਸਾ ਹੈ। ਉਹ ਦਰਵਾਜ਼ੇ ਤੱਕ ਕਦੀ ਨਜ਼ਰ ਵੀ ਨਹੀਂ ਸੀ ਮਾਰੀ, ਪਰ ਜਦੋਂ ਇਹ ਅਰਦਾਸ ਦੇ ਬੋਲ ਮੇਰੇ ਪਿਆਰੇ ਦੇ ਦਰ ਤੇ ਜਾ ਕੇ ਵੱਜਦੇ ਹਨ, ਇਹ ਦਰਵਾਜ਼ਾ ਜਦੋਂ ਖੁੱਲਦਾ ਹੈ ਤਾਂ ਸਮਝ ਆਉਂਦੀ ਹੈ ਉਹ ਮੇਰਾ ਮਾਲਕ ਸੋ ਸਤਿਗੁਰੂ ਪਿਆਰਾ ਮੇਰੇ ਨਾਲ ਹੈ, ਉਹ ਮੇਰੇ ਨਾਲ ਹੈ, ਮੇਰੇ ਨਾਲ ਹੈ, ਮੇਰੇ ਨਾਲ ਹੈ। ਫਿਰ ਭਰੋਸਾ, ਯਕੀਨ, ਵਿਸ਼ਵਾਸ ਵੱਧਦਾ ਹੈ। ਇਸੇ ਭਰੋਸੇ ਨਾਲ ਹੀ ਗੁਰੂ ਕੇ ਪਿਆਰੇ ਦੇਗਾਂ 'ਚ ਉਭਲੇ, ਇਸ ਭਰੋਸੇ ਨਾਲ ਹੀ ਬੰਦ ਬੰਦ ਕੱਟੇ ਗਏ, ਇਸ ਭਰੋਸੇ ਨਾਲ ਹੀ ਗਲਾਂ 'ਚ ਹਾਰ ਕਵਾ ਬੱਚਿਆਂ ਦੇ ਟੂਟੇ ਕਰਵਾ ਕੇ ਗਲਾਂ 'ਚ ਹਾਰ ਪਵਾ ਲਏ, ਇਸ ਭਰੋਸੇ ਨਾਲ ਹੀ ਜਿਉਂਦੇ ਜੀ ਅੱਗਾਂ ਵਿੱਚ ਸੜ ਗਏ, ਇਸ ਭਰੋਸੇ ਨਾਲ ਹੀ ਬੱਚਿਆਂ ਦੇ ਦਿਲ ਕੱਢ ਕੇ ਮੂੰਹ ਵਿੱਚ ਪਵਾ ਲਏ, ਇਸ ਭਰੋਸੇ ਨਾਲ ਹੀ ਨੀਹਾਂ ਵਿੱਚ ਖੜੇ ਹੋ ਗਏ, ਇਸ ਭਰੋਸੇ ਨਾਲ ਹੀ ਚਮਕੌਰ ਵੀ ਸ਼ਹੀਦੀਆਂ ਪ੍ਰਾਪਤ ਕਰਦੇ ਰਹੇ। ਇਹ ਭਰੋਸਾ ਹੀ ਸੀ ਤੂੰ ਪਿਆਰਾ ਮੇਰੇ ਨਾਲ ਹੈ, ਤੂੰ ਮੇਰੇ ਨਾਲ ਹੈ। ਅਰਦਾਸ ਦੀ ਜਦੋਂ ਅਸੀਂ ਗੱਲ ਕਰਦੇ ਹਾਂ, ਇੱਕ ਜਿੱਥੇ ਸੰਸਾਰ ਦੀਆਂ ਲੋੜਾਂ ਪੂਰਤੀਆਂ ਕਰਨ ਲਈ ਅਸੀਂ ਕਰਦੇ ਹਾਂ, ਉੱਥੇ ਜੇ ਇਹਨੂੰ ਡੂੰਘਾਈ ਨਾਲ ਸੋਚੀਏ, ਇਹ ਅਰਦਾਸ ਆਤਮਕ ਹਲਾਰਿਆਂ ਦੇ ਲਈ ਉੱਠੀ ਇੱਕ ਤੜਫ ਹੈ, ਆਤਮਕ ਹਲਾਰਿਆਂ ਦੇ ਲਈ ਨਾਲ ਉੱਠੀ ਇੱਕ ਤੜਫ ਹੈ। ਐਸੀ ਅਰਦਾਸ ਜਦੋਂ ਐਸੇ ਆਤਮਕ ਹਲਾਰੇ ਉੱਠਦੇ ਹਨ ਤੇ ਸਾਡੇ ਸਿਤਕ ਦੀਆਂ ਬਾਹਾਂ ਭਾਵਨਾ ਨਾਲ ਪਿਆਰੇ ਪਰਮਾਤਮਾ ਦੀ ਫਿਰ ਅੜੀ ਕਰਨ ਲੱਗਦੀਆਂ ਹਨ, ਉਸ ਪਿਆਰ ਵਿੱਚ ਭਿੱਜ ਕੇ ਫਿਰ ਕਹਿੰਦੀਆਂ ਹਨ, ਦਰਸ਼ਨ ਪਿਆਸੀ ਦਿਸ ਰਾਤ ਚਿਤੂ ਅੰਦਰ ਨੀਤ, ਖੋਹਲ ਕਪਟ ਗੁਰਮੇਲੀਆ ਨਾਨਕ ਹਰ ਸੰਗੀਤ। ਫਿਰ ਕਹਿੰਦੀਆਂ ਹਨ, ਸੁਣੀ ਯਾਰ ਹਮਾਰੇ ਸੱਜਣ ਇੱਕ ਕਰੂੰ ਬੇਨਤੀਆ, ਇਸ ਮੋਹਨ ਲਾਲ ਪਿਆਰੇ ਉਹ ਫਿਰੂ ਖਜੰਤੀਆ, ਇਸ ਦਸ ਪਿਆਰੇ ਸਿਰ ਧਰਿਓ ਤਾਰੇ ਇੱਕ ਭੋਰੀ ਦਰਸ਼ਨ ਦੀਜੈ, ਨੈਣ ਹਮਾਰੇ ਪਿਆ ਰੰਗ ਰੰਗਾਰੇ ਇੱਕ ਤਿਲ ਵੀ ਨਾ ਤਰੀਜੇ। ਇਉਂ ਤੜਫਦੀਆਂ ਹਨ, ਇਉਂ ਬਾਹਾਂ ਹਲਾਰ ਕੇ ਬੰਦਾ ਖੜਾ ਹੋ ਜਾਂਦਾ ਹੈ ਉਸ ਪ੍ਰੀਤਮ ਦੀ ਪਿਆਰੇ ਦੀ ਉਡੀਕ ਦੇ ਵਿੱਚ। ਸੱਚਮੁੱਚ ਜਦੋਂ ਸਿਦਕ ਦੀਆਂ ਭਰੋਸੇ ਦੀਆਂ ਬਾਹਾਂ ਜਦੋਂ ਅੱਡੀਆਂ ਜਾਂਦੀਆਂ ਹਨ, ਜਾਂ ਇਹ ਕਹਿ ਲਈਏ ਅਸਲ ਅਰਦਾਸ ਤਾਂ ਆਪਣੀ ਬੇਬਰ ਆਤਮਾ ਨੂੰ ਵਾਹਿਗੁਰੂ ਅੱਗੇ ਬਿਲਕੁਲ ਅੰਦਰ ਦੇ ਨੂੰ ਨੰਗਿਆ ਨ ਕਰ ਦੇਣਾ ਹੈ। ਬਸ ਜਦੋਂ ਵਿਆਕਲ ਮਨ ਦੀ ਇਹ ਪੁਕਾਰ ਤੇ ਫਿਰ ਇਹ ਮਜੂਸ ਦਿਲਾਂ ਦਾ ਸਹਾਰਾ ਇੱਕ ਬਣ ਕੇ ਜਦੋਂ ਪ੍ਰਗਟ ਹੁੰਦੀ ਹੈ ਤੇ ਇਹ ਅਰਦਾਸ ਸੱਚਮੁੱਚ ਸਾਡੇ ਜੀਵਨ ਦਾ ਇੱਕ ਅਨਿੱਖੜਵਾਂ ਅੰਗ ਬਣ ਜਾਂਦੀ ਹੈ। ਅਰਦਾਸ ਸਭ ਤੋਂ ਵੱਡੇ ਆਪਣੇ ਕਰਤੇ ਦੇ ਹੋਣ ਦਾ ਇੱਕ ਵਿਚਾਰ ਹੈ ਜੋ ਸਭ ਤੋਂ ਵੱਡਾ ਹੈ, ਜਾਂ ਇਉਂ ਕਹਿ ਲਈਏ ਕਿ ਕਰਤੇ ਦੀ ਕਿਰਤ ਹੋਣ ਦਾ ਇੱਕ ਇਕਬਾਲ ਹੈ ਕਿ ਅਸੀਂ ਕਰਤੇ ਦੀ ਕਿਰਤ ਹਾਂ। ਮੰਗਦੇ ਕਦੋਂ ਹਾਂ? ਜਦੋਂ ਕਿਸੇ ਨੂੰ ਵੱਡਾ ਕਹਿ ਦਈਏ, ਇਹਦੇ ਅੱਗੇ ਬੇਨਤੀ ਕਰਦੇ ਹੋ, ਸਾਡੇ ਤੋਂ ਤਾਕਤਵਰ ਹੈ। ਅਰਦਾਸ ਕਰਤੇ ਦੀ ਕਿਰਤ ਹੈ ਦਾ ਇੱਕ ਬੰਨ ਲੈਣਾ ਹੈ, ਜਿੱਥੇ ਮਜੂਸ ਦਿਲਾਂ ਦੀ ਸਹਾਰਾ ਹੈ ਉੱਥੇ ਇਹ ਕਰਤੇ ਦੀ ਕਿਰਤ ਹੋਣ ਦਾ ਇਕਬਾਲ ਨਾ ਹੈ। ਇਹ ਤਾਂ ਹੱਦਾਂ ਵਿੱਚ ਸੰਸਾਰ ਦੀ ਹੱਦਬੰਦੀ ਵਿੱਚ ਰਹਿੰਦਿਆਂ ਹੋਇਆਂ ਵੀ ਉਸ ਅਨਾਹਤ ਨਾਲ ਜੁੜਨ ਦਾ ਇੱਕ ਉਪਰਾਲਾ ਹੈ, ਅਨਾਹਤ ਨਾਲ ਜੁੜਨ ਦਾ ਇੱਕ ਉਪਰਾਲਾ ਹੈ। ਇਹ ਇੱਕ ਐਸੀ ਮਿਹਰਮਤ ਹੈ, ਇਹ ਜਿਹੜੀ ਮਿਹਰਮਤ ਉਸ ਕਰਤੇ ਦੀ ਜੋ ਸਾਡੇ
ਉੱਤੇ ਅਰਦਾਸ ਦੇ ਬੋਲਾਂ ਵਿੱਚੋਂ ਪ੍ਰਗਟ ਹੋ ਕੇ ਸਾਡੇ ਉੱਤੇ ਹੁੰਦੀ ਹੈ, ਅਰਦਾਸ ਦੇ ਸ਼ਬਦਾਂ ਵਿੱਚੋਂ। ਫਿਰ ਕਹਿ ਦਿਆਂ ਇੱਕ ਹੋਰ ਇਸ ਤੋਂ ਵੀ ਅੱਗੇ ਤੁਰ ਪਈ ਹੈ, ਅਰਦਾਸ ਤਾਂ ਰੱਬ ਨਾਲ ਇੱਕ ਗੋਸ਼ਟੀ ਹੈ। ਅਰਦਾਸ ਉਹਦੀ ਸੰਗਤ ਹੈ। ਅਰਦਾਸ ਤਾਂ ਇਹ ਸਮਝਣ ਲਈ ਹੈ ਕਿ ਉਹੀ ਸਾਡਾ ਸਭ ਕੁਝ ਹੈ, ਮਾਤ ਪਿਤਾ ਭੈਣ ਭਾਈ ਪ੍ਰੇਮੀ ਭਰਤਾ ਨਾਇਕ ਖਸਮ ਸੱਜਣ ਸੈਨ ਸਾਖ ਸੰਬੰਧੀ ਕੀ ਨਹੀਂ ਸਾਡਾ, ਉਹ ਸਭ ਕੁਛ ਹੈ। ਤੇ ਤਦੇ ਜਦੋਂ ਉਹ ਸਾਡਾ ਸਭ ਕੁਝ ਹੈ ਫਿਰ ਸਾਡਾ ਸਹਾਰਾ ਬਣਦਾ ਹੈ, ਫਿਰ ਉਹਦੇ ਬਦਲੋ ਉਹਦੇ ਹੁਕਮ ਤੋਂ ਬਾਹਰ ਜਾ ਕੇ ਫਿਰ ਕੁਝ ਵੀ ਨਹੀਂ ਕਰ ਸਕਦਾ, ਕੁਝ ਵੀ ਨਹੀਂ ਕਰਦਾ, ਫਿਰ ਹੁਕਮ ਰਾਹੀਂ ਚੱਲਣ ਦੀ ਜਾਂਚ ਆ ਜਾਂਦੀ ਹੈ। ਜਦੋਂ ਉਹ ਸਭ ਕੁਛ ਸਾਡਾ ਹੈ ਤਾਂ ਫਿਰ ਉਹਦੇ ਹੁਕਮ ਵਿੱਚ ਚੱਲਣ ਦੀ ਜਾਂਚ ਆ ਜਾਂਦੀ ਹੈ, ਸਾਡੀਆਂ ਅੜੀਆਂ ਖਤਮ ਹੋ ਜਾਂਦੀਆਂ ਹਨ, ਸਾਡੀ ਆਪਣੀ ਸੋਚ ਖਤਮ ਹੋ ਜਾਂਦੀ ਹੈ। ਕਿਉਂ? ਸਾਨੂੰ ਸਮਝ ਆ ਗਈ ਉਹ ਤਾਂ ਸਾਡੇ ਦਿਲਾਂ ਦਾ ਜਾਣੂ ਹੈ, ਉਹ ਸਾਡਾ ਅੰਗ ਸੰਗ ਹੈ, ਉਹ ਸਾਡੀ ਹਰ ਵੇਲੇ ਮਿਹਰ ਦੀ ਨਿਗਾਹ ਨਾਲ ਵੇਖਦਾ ਹੈ। ਉਸਦਾ ਨਿਰਮਲ ਭਰੋਸਾ ਫਿਰ ਸਾਡੀ ਅਰਦਾਸ ਦਾ ਇੱਕ ਆਧਾਰ ਬਣ ਜਾਂਦਾ ਹੈ, ਉਸਦਾ ਨਿਰਮਲ ਭਰੋਸਾ ਸਾਡੀ ਅਰਦਾਸ ਦਾ ਆਧਾਰ ਬਣ ਜਾਂਦਾ ਹੈ। ਇਹ ਕੇਵਲ ਬੇਨਤੀ ਜਾਂ ਪ੍ਰਾਰਥਨਾ ਨਹੀਂ ਹੈ, ਕੇਵਲ ਇੱਕ ਛੋਟੀ ਜਿਹੀ ਬੇਨਤੀ ਜਾਂ ਪ੍ਰਾਰਥਨਾ ਨਹੀਂ, ਇਹ ਮਾਲਕ ਦਾ ਸ਼ੁਕਰਾਨਾ ਵੀ ਹੈ ਜੋ ਉਸਦੀ ਸਿਫਤ ਸਲਾਹ ਬਣ ਕੇ ਉੱਤੋਂ ਸਦਕੇ ਦੀ ਭਾਵਨਾ ਨਾਲ ਭਰ ਕੇ ਮਾਲਕ ਵੱਲ ਉਦਾਰੀਆਂ ਮਾਰਨ ਲਈ ਬੇਬਲਤਾ ਨਾਲ ਤੜਫ ਕੇ ਉਹਦੇ ਸ਼ਬਦਾਂ ਵਿੱਚੋਂ ਪ੍ਰਗਟ ਹੁੰਦੀ ਹੈ ਅਰਦਾਸ। ਦੂਜੇ ਪਾਸੇ ਇਹ ਅਰਦਾਸ ਹੀ ਪਛਤਾਵੇ ਦੇ ਅੱਥਰੂ ਵੀ ਡਿੱਗਦੀ ਹੈ, ਪਛਤਾਵੇ ਦੇ ਹੰਝੂਆਂ ਨਾਲ ਭਿੱਜ ਕੇ ਕਿਸੇ ਨਵੇਂ ਕੰਮ ਕਰਨ ਦੇ ਜਾਂ ਵਚਨ ਕਰਨ ਦੇ ਲਈ ਇਹ ਸਾਡੇ ਸਾਹਮਣੇ ਆ ਜਾਂਦੀ ਹੈ। ਅਰਦਾਸ ਪਛਤਾਵਾ ਵੀ ਪ੍ਰਗਟ ਕਰਦੀ ਹੈ, ਮਾਲਕਾ ਬਹੁਤ ਗਲਤੀਆਂ ਹੋ ਗਈਆਂ। ਜਦੋਂ ਅਸੀਂ ਭਿੱਜ ਕੇ ਅਰਦਾਸ ਕਰਦੇ ਹਾਂ ਨਾ, ਉਹਦੇ ਅੱਗੇ ਮਾਲਕ ਦੀਆਂ ਆਪਣੇ ਪਛਤਾਵੇ ਦੇ ਹੰਝੂ ਜਦੋਂ ਅਰਦਾਸ ਕਰਦੇ ਹਾਂ ਮਨ ਵਿੱਚੋਂ ਟਿਕਦੇ ਹਨ। ਦੋ ਤਰ੍ਹਾਂ ਦੇ ਹੰਝੂ ਟਿਕਦੇ ਨੇ, ਇੱਕ ਵਿਛੋੜੇ ਦੇ ਹੁੰਦੇ ਨੇ, ਇੱਕ ਪਛਤਾਵੇ ਦੇ ਹੁੰਦੇ ਨੇ। ਵਿਛੋੜੇ ਦੇ ਹੰਝੂ ਵੀ ਡਿੱਗਣੇ ਚਾਹੀਦੇ ਨੇ ਤੇ ਪਛਤਾਵੇ ਦੇ ਹੰਝੂ ਵੀ ਡਿੱਗਣੇ ਚਾਹੀਦੇ ਨੇ। ਗੱਲਾਂ ਤਾਂ ਦੋਨੇ ਬੜੀਆਂ ਕਮਾਲ ਦੀਆਂ ਨੇ, ਵਿਛੋੜੇ ਦੇ ਹੰਝੂ ਵੀ ਡਿੱਗਣੇ ਚਾਹੀਦੇ ਹਨ ਤੇ ਪਛਤਾਵੇ ਦੇ ਹੰਝੂ ਵੀ ਡਿੱਗਣੇ ਚਾਹੀਦੇ ਹਨ। ਤੇ ਜਦੋਂ ਪਛਤਾਵੇ ਤੇ ਵਿਛੋੜੇ ਦੇ ਹੰਝੂਆਂ ਨਾਲ ਭਿੱਜ ਕੇ ਇੱਕ ਨਵੀਂ ਪ੍ਰਤਿਗਿਆ, ਇੱਕ ਨਵਾਂ ਪ੍ਰਣ ਦਾ ਬਚਨ ਹੋ ਕੇ ਅਸੀਂ ਉਸ ਪਰਮੇਸ਼ਰ ਦੇ ਨਾਲ ਗੱਲ ਕਰਦੇ ਹਾਂ ਤਾਂ ਫਿਰ ਸਾਡੇ ਉਸ ਬੋਲੀ ਦੇ ਵਿੱਚੋਂ, ਉਸ ਬੁਰ ਸ਼ਬਦਾਂ ਦੇ ਵਿੱਚੋਂ ਉਹ ਜੋ ਬੋਲ ਹਨ ਉਹ ਮਨ ਦੀ ਬਹਿਬਲਤਾ ਨੂੰ ਇਸ ਤਰ੍ਹਾਂ ਪ੍ਰਗਟ ਕਰਦੇ ਹਨ ਜਿਹਦੇ ਵਿੱਚ ਉਹ ਵਿਛੋੜੇ ਦਾ ਅਹਿਸਾਸ ਤੇ ਆਪਣੇ ਪਛਤਾਵੇ ਦੇ ਉਹ ਬੋਲ ਸਾਡੀ ਜ਼ਬਾਨ ਬਣ ਕੇ ਸਾਡੇ ਤੋਂ ਬਾਹਰ ਆ ਜਾਂਦੇ ਹਨ। ਕਦੀ ਹੁੰਦਾ ਹੈ, ਕਦੀ ਕਦੀ ਹੁੰਦਾ ਹੈ ਜਦੋਂ ਇਨਸਾਨ ਗੁਰੂ ਦੇ ਅੱਗੇ ਖੜਾ ਹੋ ਕੇ ਆਪਣੇ ਪਛਤਾਵੇ ਲਈ ਅੱਖਾਂ ਚੋਂ ਅੱਥਰੂ ਸੁੱਟਦਾ ਹੈ। ਕਦੀ ਕਦੀ ਆਮ ਮਨ ਨਹੀਂ ਭਿੱਜਦਾ, ਮਨ ਮੰਨਣ ਨੂੰ ਤਿਆਰ ਨਹੀਂ ਹੁੰਦਾ, ਪਰ ਜਦੋਂ ਭਿੱਜਦਾ ਹੈ ਵਿਛੋੜੇ ਦੇ ਹੰਝੂ ਡਿੱਗਦੇ ਹਨ ਤੇ ਪਰਮਾਤਮਾ ਉਦੋਂ ਹੀ ਬਾਹ ਫੜ ਲੈਂਦਾ। ਪਿਆਰਿਆ, ਸੱਚਮੁੱਚ ਤੂੰ ਅੰਦਰ ਅਹਿਸਾਸ ਕਰ ਲਿਆ? ਸੱਚਮੁੱਚ ਤੈਨੂੰ ਸਮਝ ਆ ਗਈ? ਲੈ, ਜੀਵਨ ਦਾ ਮਾਰਗ ਲੈ, ਜੀਵਨ ਦਾ ਰਸਤਾ ਲੈ। ਕਦੀ ਇਤਿਹਾਸ, ਕਦੀ ਉਹਨਾਂ ਸਿਦਕਵਾਨਾਂ ਦੇ ਜਿਹਨਾਂ ਦਾ ਜ਼ਿਕਰ ਅਰਦਾਸ ਵਿੱਚ ਆਉਂਦਾ ਹੈ, ਉਹਨਾਂ ਦੇ ਜੀਵਨ ਨੂੰ ਜਦੋਂ ਸੁਣਦੇ ਜਾਂ ਪੜ੍ਹਦੇ ਹਾਂ, ਕਿੰਨਾ ਪਿਆਰ ਅੰਦਰ ਪੈਦਾ ਹੁੰਦਾ, ਕਿੰਨੀ ਬਹਿਬਲਤਾ ਅੰਦਰ ਜਾਗਦੀ ਹੈ, ਕਿੰਨਾ ਸਾਡੇ ਅੰਦਰ ਉਹ ਤੜਫ ਤੇ ਦੂਜੀ ਚੀਜ਼ ਪੈਦਾ ਹੁੰਦੀ, ਕਿੰਨਾ ਸਾਡੇ ਅੰਦਰ ਪਿਆਰ ਪੈਦਾ ਹੁੰਦਾ ਹੈ। ਜਿੱਦਾਂ ਕਦੀ ਸੋਚ ਕੇ ਦੇਖੀਏ ਇਸ ਗੱਲ ਨੂੰ। ਅਰਦਾਸ ਜਦੋਂ ਉਸ ਬਹਿਬਲਤਾ ਵਿੱਚ ਆ ਕੇ ਉਸ ਹਿਰਦਾ ਨਾਲ ਇੱਕ ਸੱਚਮੁੱਚ ਭਰੋਸੇ ਨਾਲ ਅਧਿਆਤਮਕ ਉੱਚਤਾ ਦੀਆਂ
ਉਹਨਾਂ ਗੱਲਾਂ ਦੇ ਨਾਲ ਜਦੋਂ ਅਸੀਂ ਇੱਕ ਸਿਦਕ ਦੀ ਪਰਪਕਤਾ ਦੇ ਨਾਲ ਸਿਰ ਉਹਦੇ ਅੱਗੇ ਝੁਕਾਉਂਦੇ ਹਾਂ ਤੇ ਫਿਰ ਅਰਦਾਸ ਦੇ ਇਹਨਾਂ ਬੋਲਾਂ ਵਿੱਚੋਂ ਉਹਦੀ ਰਹਿਮਤ ਸਾਡੇ ਅੱਗੇ ਪ੍ਰਗਟ ਹੋ ਜਾਂਦੀ ਹੈ, ਫਿਰ ਮੰਗਣਾ ਮੁੱਕ ਜਾਂਦਾ ਹੈ, ਫਿਰ ਬੁੱਲ ਖੜੇ ਹੋ ਜਾਂਦੇ ਨੇ, ਬੁੱਲ ਵੀ ਬੁੱਲ ਨੂੰ ਹਟ ਜਾਂਦੇ ਹਨ, ਬੋਲ ਵੀ ਮੁੱਕ ਜਾਂਦੇ ਹਨ, ਫਿਰ ਉੱਥੇ ਅਰਦਾਸ ਕੀਤੀ ਨਹੀਂ ਜਾਂਦੀ, ਅਰਦਾਸ ਹੋ ਜਾਂਦੀ ਹੈ ਜਿੱਥੇ ਬੋਲ ਮੁੱਕ ਗਏ, ਜਿੱਥੇ ਮੰਗਣਾ ਮੁੱਕ ਗਿਆ, ਫਿਰ ਉੱਥੇ ਅਰਦਾਸ ਕੀਤੀ ਨਹੀਂ ਜਾਂਦੀ, ਅਰਦਾਸ ਹੋ ਜਾਂਦੀ ਹੈ। ਇਹ ਅਰਦਾਸ ਇੱਕ ਐਸੀ ਚੀਜ਼ ਹੈ, ਸ਼ਬਦਾਂ ਨਾਲ ਵੀ ਇਸ ਭਾਵ ਨੂੰ ਬਿਆਨ ਕਰਨਾ ਮੈਨੂੰ ਬੜਾ ਔਖਾ ਜਾਪਦਾ ਹੈ ਕਿ ਕਿਵੇਂ ਮੈਂ ਇਹਨਾਂ ਸ਼ਬਦਾਂ ਦੇ ਨਾਲ ਉਸ ਭਾਵਨਾ ਨੂੰ ਤੁਹਾਡੇ ਨਾਲ ਸਾਂਝਾ ਕਰਾਂ, ਜਿੱਥੇ ਸ਼ਬਦ ਮੁੱਕ ਜਾਣ, ਬੋਲ ਮੁੱਕ ਜਾਣ, ਕੇਵਲ ਤੜਫ ਹੀ ਬਾਕੀ ਹੋਵੇ, ਵਿਵਲਤਾ ਹੀ ਬਾਕੀ ਹੋਵੇ, ਜਿੱਥੇ ਵਿਛੋੜੇ ਦਾ ਅਹਿਸਾਸ ਹੋਵੇ ਤੇ ਜਿੱਥੇ ਪਛਤਾਵੇ ਦੇ ਹੰਝੂ ਹੋਣ, ਉੱਥੇ ਬੋਲ ਮੁੱਕ ਜਾਂਦੇ ਹਨ, ਬੋਲ ਰਹਿੰਦੇ ਹੀ ਨਹੀਂ। ਹੁਣ ਤਾਂ ਫਿਰ ਬਸ ਹੱਥ ਜੋੜ ਕੇ ਉਸ ਮਾਲਕ ਦੇ ਦਰ ਦੇ ਅੱਗੇ ਸੀਸ ਝੁਕਾ ਕੇ ਹੀ ਖੜਾ ਹੋ ਜਾਂਦਾ ਹੈ। ਫਿਰ ਉਹੀ ਕਹਿੰਦਾ, ਮਾਲਕ ਤੂੰ ਹੀ ਜਾਣੀ ਜਾਣ ਹੈ, ਤੂੰ ਹੀ ਜਾਣਦਾ ਹੈ, ਮੇਰੇ ਅੰਦਰ ਦੀ ਹਰ ਵੇਦਨਾ ਤੈਨੂੰ ਪਤਾ ਹੈ, ਤੂੰ ਸਭ ਕੁਛ ਸਮਝਦਾ ਹੈ, ਕਿੱਥੇ ਆ ਕੇ ਮੰਗਾਂ ਮੁੱਕ ਜਾਂਦੀਆਂ ਹਨ। ਫਿਰ ਜ਼ਬਾਨ ਤੋਂ ਬੋਲ ਕੇ ਮੰਗ ਨਹੀਂ ਰੱਖੀ ਜਾਂਦੀ, ਬਸ ਫਿਰ ਇਸ ਵਿਵਸਥਾ ਤੇ ਪਹੁੰਚ ਕੇ ਜਿਹੜੇ ਸਿਦਕਵਾਨ ਹਨ ਉਹਦੀ ਰਜ਼ਾ ਵਿੱਚ ਰਹਿ ਕੇ ਅਰਦਾਸ ਕਰਦੇ ਹਨ, ਅਰਜ਼ੋਈ ਦੀ ਪੂਰਤੀ ਦਾ ਦਾਅਵਾ ਨਹੀਂ ਕਰਦੇ, ਮਾਲਕ ਦੀ ਦਾਤ ਮੰਨਦੇ ਹਨ, ਅਰਜ਼ੋਈ ਦੀ ਪੂਰਤੀ ਦਾ, ਅਰਦਾਸ ਦੀ ਪੂਰਤੀ ਦਾ ਫਿਰ ਦਾਅਵੇ ਨਹੀਂ ਮੰਨਦੇ। ਜਦੋਂ ਇਹ ਅਵਸਥਾ ਆਉਂਦੀ ਹੈ ਫਿਰ ਤਾਂ ਸਿਰਫ ਹਰ ਹਾਲ ਵਿੱਚ ਆਪਣੇ ਆਪ ਨੂੰ ਉਸ ਮਾਲਕ ਦੀ ਨਜ਼ਰ ਦਾ ਪਾਤਰ ਬਣਨ ਲਈ ਹੀ ਤਰਲਾ ਕਰਦੇ ਹਨ। ਇਹ ਸਿਦਕ ਹੈ ਅਰਦਾਸ ਦਾ, ਜੋ ਸਾਡੇ ਬੋਲਾਂ ਵਿੱਚ ਹੋਣਾ ਚਾਹੀਦਾ ਹੈ, ਜੋ ਸਾਡੇ ਅੰਦਰੋਂ ਝਲਕਣਾ ਚਾਹੀਦਾ ਹੈ, ਜੋ ਸਾਡੇ ਨਾਲ ਪਿਆਰ ਦੇ ਬੋਲਾਂ ਵਿੱਚੋਂ ਪ੍ਰਗਟ ਹੋਣਾ ਚਾਹੀਦਾ ਹੈ, ਇਹ ਸਿਦਕ ਹੈ ਜਿਹੜਾ ਸਾਡੇ ਵਿੱਚ ਹੋਣਾ ਚਾਹੀਦਾ ਹੈ। ਮੈਂ ਹੁਣ ਫਿਰ ਦੁਹਰਾ ਰਿਹਾ, ਅਰਦਾਸ ਹੈ ਕਿ ਮਨੁੱਖੀ ਆਤਮਾ ਦਾ ਆਪਣੇ ਸੋਮੇ ਪਰਮਾਤਮਾ ਵੱਲ ਰੁੱਖ ਕਰਨਾ। ਅਸੀਂ ਉਹਦੀ ਅੰਸ਼ ਹਾਂ, ਉਹਨੂੰ ਮਿਲਣ ਲਈ ਤੜਫ ਰੱਖਦੇ ਹਾਂ ਤੇ ਉਸ ਅੰਦਰਲੀ ਤੜਫ ਉਮੰਗ ਦਾ ਨਾਮ ਅਰਦਾਸ ਹੈ। ਸਰਵ ਸ਼ਕਤੀਮਾਨ ਨਾਲ ਜੁੜਨ ਦੀ ਜਦੋਂ ਲੋੜ ਪ੍ਰਤੀਤ ਹੁੰਦੀ ਹੈ, ਜਿਹੜਾ ਸਾਡੇ ਸੰਸਾਰ ਦੇ ਸਾਧਨਾਂ ਤੋਂ ਬੜਾ ਉੱਪਰ ਤੇ ਵੱਡਾ ਹੈ, ਉਹ ਵਾਹਿਗੁਰੂ ਹੈ, ਉਸ ਤੇ ਭਰੋਸਾ ਕਰਨਾ, ਤਾਂ ਬਸ ਉਹ ਭਰੋਸਾ ਹੀ ਮਨੁੱਖ ਨੂੰ ਪਰੇਸ਼ਾਨੀਆਂ ਤੋਂ ਬਚਾ ਦਿੰਦਾ। ਇਸ ਲਈ ਜਿੰਨੇ ਆਸਤਕ ਮਤ ਹਨ, ਧਰਮ ਨੂੰ ਮੰਨਣ ਵਾਲੇ ਹਨ, ਉਹ ਅਰਦਾਸ ਦੇ ਉੱਤੇ ਸਹਿਮਤੀ ਪ੍ਰਗਟ ਕਰਦੇ ਹਨ ਵੀ ਕੋਈ ਚੀਜ਼ ਹੈ। ਅਰਦਾਸ ਮਨ ਨੂੰ ਠੰਡਕ ਸ਼ਾਂਤੀ ਦਿੰਦੀ ਹੈ ਤੇ ਹਰ ਵੇਲੇ ਸਾਨੂੰ ਇਹ ਮਹਿਸੂਸ ਕਰਨ ਦੀ ਦਿੰਦੇ ਹਨ ਕਿ ਮੈਂ ਆਪਣੇ ਤੋਂ ਵੱਡੀ ਕਿਸੇ ਤਾਕਤ ਨਾਲ ਜੁੜਿਆ ਹੋਇਆ ਹਾਂ। ਜਦੋਂ ਅਸੀਂ ਉਸ ਅੰਦਰਲੇ ਗਿਆਨ ਤੇ ਰੱਬ ਦੇ ਵਿਸ਼ਵਾਸ ਨਾਲ ਭਰ ਜਾਂਦੇ ਹਾਂ, ਉਸ ਵਕਤ ਮਨ ਦੀ ਇੱਕ ਖਾਸ ਹਾਲਤ ਹੁੰਦੀ ਹੈ, ਉਹਨੂੰ ਪ੍ਰਗਟ ਕਰਨ ਲਈ ਜੋ ਅਸੀਂ ਸ਼ਬਦ ਅਸੀਂ ਵਰਤਦੇ ਹਾਂ ਉਹਨੂੰ ਅਰਦਾਸ ਕਹਿੰਦੇ ਹਾਂ। ਭਾਵੇਂ ਉਹਨਾਂ ਸ਼ਬਦਾਂ ਨੂੰ ਅਸੀਂ ਜ਼ੁਬਾਨ ਦੁਆਰਾ ਪ੍ਰਗਟ ਕਰੀਏ, ਬੋਲ ਕੇ ਪ੍ਰਗਟ ਕਰੀਏ, ਜਾਂ ਮਨ ਰਾਹੀਂ ਚੁੱਪ ਦੇ ਰੂਪ ਵਿੱਚ ਪ੍ਰਗਟ ਕਰੀਏ, ਉਹ ਸ਼ਬਦ ਜਿਹੜੇ ਹਨ ਅਸਲ ਵਿੱਚ ਅਰਦਾਸ ਹੈ, ਉਹ ਅਰਦਾਸ ਹੈ। ਐਮਰਸਨ ਨੇ ਇੱਕ ਬੜੇ ਕਮਾਲ ਦੀ ਗੱਲ ਲਿਖੀ ਹੈ, ਅਰਦਾਸ ਇੱਕ ਉਹਨੇ ਜੋ ਐਮਰਸਨ ਨੇ ਇੱਕ ਗੱਲ ਲਿਖੀ, ਉਹ ਮੈਂ ਜ਼ਰੂਰ ਸਾਂਝੀ ਕਰਨੀ ਚਾਹੁੰਦਾ ਕਿ ਵਾਹਿਗੁਰੂ ਹਰੇਕ ਹਿਰਦੇ ਵਿੱਚ ਦਾਖਲ ਹੁੰਦਾ ਹੈ, ਪਰ ਇੱਕ ਖਾਸ ਰਸਤੇ ਥਾਣੀ ਉਹ ਰਸਤਾ ਹੈ ਅਰਦਾਸ, ਉਹ ਰਸਤਾ ਅਰਦਾਸ। ਵਾਹਿਗੁਰੂ ਹਰ ਹਿਰਦੇ ਵਿੱਚ ਦਾਖਲ ਹੁੰਦਾ ਹੈ, ਪਰ ਇੱਕ ਖਾਸ ਰਸਤਾ ਹੈ, ਉਹ ਹੈ ਰਸਤਾ ਅਰਦਾਸ।
अरदास विच रब दी रजा उसकी बख्शिश मंगनी असीं मंगदे हाँ। सिख धर्म विच अरदास की वैसे ही बहुत महानता है। हर कार्य के आरंभ वेले जा संपूर्णता वेले धन्नवाद के तौर पर असीं अरदास करते हाँ। पहला आसरे लिए करते हाँ, फिर शुकराने लिए करते हाँ। अरदास किसी बुरे लिए नहीं बल्कि भले लिए की जाती है। अरदास किसने की जाए, किस तरह होवे, एक लंबा सब्जेक्ट है जिन्हों असी अगे विचार करते रहेंगे। तो अज मैं सिर्फ अरदास की परिभाषा जो है, अरदास की है, उहदियां कुछ गल्लां आप जी दे नाल सांझियां कीतियां हन। इन्ने के बचन अज प्रवान कर लेने जी, हुईयां भुलां चुकां दी खिमा कर दिओ। प्यार सतगुरु दी सांझ करो जी। वाहिगुरु जी का खालसा, वाहिगुरु जी की फतेह।